ਹੁੰਦੇ ਨਾ ਪਿਆਰੇ ਰੱਬ ਦੇ ਹੁੰਦੇ ਨਾ ਪਿਆਰੇ ਰੱਬ ਦੇ ਹੁੰਦੇ ਨਾ ਪਿਆਰੇ ਰੱਬ ਦੇ ਧਰਤੀ ਸਾਡੇ ਹੁੰਦੇ ਨਾ ਪਿਆਰੇ ਰੱਬ ਦੇ ਕਬੀਰ ਕਲਯੁਗ ਆ ਗਿਆ ਚੜ ਚੜ ਪੈਣ ਅੰਗਿਆਰ ਜੇਕਰ ਸੰਤ ਨਾ ਹੁੰਦੇ ਜਗਤ ਵਿੱਚ ਜਲ ਮਰਦਾ ਸੰਸਾਰ ਇਹ ਮਹਾਂਪੁਰਖਾਂ ਨੇ ਥੰਮਿਆ ਹੋਇਆ ਏ ਥੰਮੇ ਕੋਈ ਨਾ ਸਾਧ ਬਿਨ ਸਾਧ ਨਾ ਦਿਸੇ ਜਗਤ ਮੈਂ ਕੋਵਾ ਇਹ ਬਿਨਾਂ ਮਹਾਂਪੁਰਖਾਂ ਤੋਂ ਕੋਈ ਨਹੀਂ ਬਾਂਹ ਫੜ ਸਕਦਾ ਇਹ ਮਹਾਂਪੁਰਖੀ ਬਾਂਹ ਫੜਦੇ ਨੇ ਅਤੇ ਪਾਰ ਲਾਉਂਦੇ ਨੇ ਵੱਡੇ ਭਾਗ ਨੇ ਦੇਖੋ ਬਾਬਾ ਆਨੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦਾ ਨਾਂ ਲੈਣ ਨਾਲ ਕਿੰਨੀ ਕਿਰਪਾ ਹੋ ਜਾਂਦੀ ਹੈ ਪਟਿਆਲੇ ਵਾਲਾ ਰਾਜਾ ਸੀ ਨਾ ਉਹਨੇ ਪਿਛਲੇ ਜਾਮੇ ਵਿੱਚ ਇਕੱਠਿਆਂ ਭਗਤੀ ਕੀਤੀ ਸੀ ਬਾਬਾ ਮਹਾਰਨਾਮ ਸਿੰਘ ਜੀ ਮਹਾਰਾਜ ਬਾਬਾ ਆਨੰਦ ਸਿੰਘ ਜੀ ਦੇ ਪਟਿਆਲੇ ਵਾਲੇ ਰਾਜੇ ਉਹਨੇ ਰਾਜ ਭਾਗ ਮੰਗ ਲਿਆ ਸੀ ਪਰ ਰਾਜਾ ਕੁਕਰਮੀ ਬਣ ਗਿਆ ਅਤੇ ਬਾਬਾ ਮਹਾਰਨਾਮ ਸਿੰਘ ਜੀ ਮਹਾਰਾਜ ਨੇ ਬਾਬਾ ਆਨੰਦ ਸਿੰਘ ਦੀ ਡਿਊਟੀ ਲਾਈ ਕਹਿਣ ਲੱਗੇ ਚਾਹੇ ਜਿੰਨਾ ਮਰਜ਼ੀ ਰਾਜਾ ਪਾਪੀ ਇਹ ਕੁਕਰਮੀ ਬਣ ਗਿਆ ਏ ਪਰ ਉਹਨੇ ਆਪਣੇ ਨਾਲ ਤਪੱਸਿਆ ਕੀਤੀ ਸੀ ਅਤੇ ਕਹਿਣ ਬਾਬਾ ਮਹਾਰਨਾਮ ਸਿੰਘ ਜੀ ਮਹਾਰਾਜ ਪੁੱਛੋ ਵਾਲੇ ਕਹਿਣ ਲੱਗੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਨੂੰ ਕਹਿਣ ਲੱਗੇ ਤੁਸੀਂ ਉਹਦਾ ਅੰਤ ਵੇਲਾ ਸੰਭਾਲਣਾ ਏ ਬਾਬਾ ਕਹਿੰਦੇ ਅੰਤ ਵੇਲਾ ਕਹਿਣ ਲੱਗੇ ਭਾਵ ਜਦੋਂ ਉਹਦੀ ਜੀ ਆਖਰੀ ਸਮਾਂ ਆਇਆ ਨਾ ਤੁਸੀਂ ਜਾ ਕੇ ਉਹਨੂੰ ਦਰਸ਼ਨ ਦੇ ਦਿਓ ਜਦੋਂ ਆਖਰੀ ਸਮਾਂ ਉਹਦਾ ਆਇਆ ਨਾ ਜਾ ਕੇ ਦਰਸ਼ਨ ਦੇ ਦਿਓ ਕਹਿੰਦੇ ਤੁਹਾਡੇ ਦਰਸ਼ਨ ਕਰਨ ਦੇ ਨਾਲ ਹੀ ਉਹਦੇ ਸਾਰੇ ਜਨਮ ਦੇ ਕੀਤੇ ਪਾਪ ਬਖਸ਼ੇ ਜਾਣੇ ਨੇ ਤੁਸੀਂ ਅਖੀਰਲੇ ਸਮੇਂ ਜਾ ਕੇ ਦਰਸ਼ਨ ਦੇ ਦਿੱਤੇ ਨਾ ਅਤੇ ਕਹਿੰਦੇ ਰਾਜੇ ਨੇ ਨਿਰਮਲ ਹੋ ਜਾਣਾ ਉਹਦੇ ਸਾਰੇ ਕੀਤੇ ਗੁਣਾ ਪਾਪ ਬਖਸ਼ੇ ਜਾਣੇ ਨੇ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਐਡੀ ਵੱਡੀ ਸ਼ਕਤੀ ਦੇ ਮਾਲਕ ਜਿਨ੍ਹਾਂ ਨੇ ਕਲਯੁੱਗ ਦੇ ਵਿੱਚ ਇੰਨਾ ਨਾਮ ਜਪਿਆ ਪਹਿਲਾਂ ਸਾਰਾ ਗੜੀ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਦੇ ਪ੍ਰਤੱਖ ਦਰਸ਼ਨ ਹੋਏ ਫਿਰ ਬਾਬਾ ਜੀ ਹਜ਼ੂਰ ਸਾਹਿਬ ਚਲੇ ਗਏ ਆਪ ਵਿੱਚੋਂ ਕਾਫੀ ਸੰਗਤਾਂ ਨੇ ਹਜ਼ੂਰ ਸਾਹਿਬ ਦਰਸ਼ਨ ਕੀਤੇ ਹੋਣਗੇ ਉੱਥੇ ਰਾਤ ਡੇਢ ਵਜੇ ਗਾਗਰ ਲੈ ਕੇ ਜਾਂਦੇ ਨੇ ਜਿਹਦੇ ਨਾਲ ਫਿਰ ਸ਼ਸਤਰਾਂ ਦੇ ਇਸ਼ਨਾਨ ਕਰਾਏ ਜਾਂਦੇ ਨੇ ਅਤੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਨੇ 13 ਮਹੀਨੇ ਗਾਗਰ ਦੀ ਸੇਵਾ ਕੀਤੀ ਹਜ਼ੂਰ ਸਾਹਿਬ ਉੱਥੇ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਹੋਏ ਉੱਥੇ ਹੁਕਮ ਆਇਆ ਜਾ ਕੇ ਮਹਾਂਪੁਰਖਾਂ ਦੀ ਸੰਗਤ ਕਰੋ ਫਿਰ ਬਾਬਾ ਜੀ ਪੰਜਾਬ ਆਏ ਦਮਦਮਾ ਸਾਹਿਬ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਗੁਰੂ ਕੋਲ ਆਏ ਉਹਨਾਂ ਨੇ ਫਿਰ ਮਿਲਾਇਆ ਧੰਨ ਧੰਨ ਬਾਬਾ ਮਹਾਰਨਾਮ ਸਿੰਘ ਜੀ ਮਹਾਰਾਜ ਨਾਲ ਫਿਰ ਬਾਬਾ ਜੀ ਨੇ 12 ਸਾਲ ਬਾਬਾ ਜੀ ਕੋਲ ਤਪੱਸਿਆ ਕੀਤੀ 12 ਸਾਲ ਅਤੇ ਬਾਬਾ ਜੀ ਨੂੰ ਹੁਕਮ ਕੀਤਾ ਬਾਬਾ ਮਹਾਰਨਾਮ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿੰਨਾ ਸਮਾਂ ਬੰਦਗੀ ਕਰਦੇ ਹੋ ਬਾਬਾ ਜੀ ਕਹਿਣ ਲੱਗੇ ਜੀ 22 ਘੰਟੇ ਨਾਮ ਜਪਦੇ ਹਾਂ ਬੰਦਗੀ ਕਰਦੇ ਹਾਂ 2 ਘੰਟੇ ਆਰਾਮ ਕਰਦੇ ਹਾਂ ਅਤੇ ਬਾਬਾ ਜੀ ਕਹਿਣ ਲੱਗੇ ਉਹ 2 ਘੰਟਿਆਂ ਦਾ ਲੇਖਾ ਕੌਣ ਦੇਵੇਗਾ ਤੁਸੀਂ ਦੇਵੋਗੇ ਅਤੇ ਮੈਂ ਦੇਵਾਂਗਾ
ਤੇ ਬਾਬਾ ਜੀ ਕਹਿੰਦੇ ਹੁਕਮ ਕਰੋ, ਕਹਿੰਦੇ 24 ਘੰਟੇ ਨਾਮ ਜਪਣਾ ਏ। ਅਤੇ ਤੁਹਾਨੂੰ ਬਾਬਾ ਜੀ ਕਹਿੰਦੇ ਤੇਰੀ ਇੱਕ ਦਿਨ ਦੀ ਖੁਰਾਕ ਹੋਵੇਗੀ ਇੱਕ ਲੋਟਾ ਪਾਣੀ ਦਾ ਅਤੇ ਇੱਕ ਚੱਪਾ ਰੋਟੀ। ਬਾਬਾ ਆਨੰਦ ਸਿੰਘ ਜੀ ਮਹਾਰਾਜ ਰੋਜ਼ ਦੀ ਖੁਰਾਕ ਜਿਹੜੀ ਸੀ ਨਾ 24 ਘੰਟਿਆਂ ਦੀ, ਅਤੇ ਕਹਿੰਦੇ 24 ਘੰਟਿਆਂ ਵਿੱਚੋਂ ਸਾਡੇ ਕੋਲ ਇੱਕ ਟਾਈਮ ਆਣ ਕੇ ਇਹ ਆਪਦਾ ਪ੍ਰਸ਼ਾਦਾ ਲੈ ਜਾਣਾ, ਇੱਕ ਰੋਟੀ ਦਾ ਚੌਥਾ ਹਿੱਸਾ, ਇੱਕ ਚੱਪਾ ਰੋਟੀ ਅਤੇ ਇੱਕ ਲੋਟਾ ਪਾਣੀ ਦਾ, ਅਤੇ ਬੰਦਗੀ ਕਰਨੀ ਹੈ। ਫਿਰ ਬਾਬਾ ਆਨੰਦ ਸਿੰਘ ਮਹਾਰਾਜ ਜਿਹੜੀ ਘਾਲਣਾ ਕਰ ਲਈ, ਅੱਜ ਦੇਖੋ ਕਿੰਨੀ ਕਿਰਪਾ ਹੈ, ਇੰਨੀ ਨਿਮਰਤਾ ਸੀ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੇ ਵਿੱਚ। ਸਭ ਤੋਂ ਉੱਪਰ ਗੁਰੂ ਸਾਹਿਬ ਜੀ ਦਾ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਇੰਨਾ ਸਤਿਕਾਰ ਬਾਬਾ ਆਨੰਦ ਸਿੰਘ ਜੀ ਮਹਾਰਾਜ ਕਰਦੇ ਸੀ। ਉਸ ਤੋਂ ਥੱਲੇ ਰਾਗੀ ਸਿੰਘਾਂ ਦਾ, ਉਸ ਤੋਂ ਥੱਲੇ ਸੰਗਤ, ਅਤੇ ਸੰਗਤ ਨਾਲੋਂ ਵੀ ਬਾਬਾ ਜੀ 3 ਫੁੱਟ ਟੋਇਆ ਪੁੱਟ ਕੇ ਥੱਲੇ ਬੈਠਦੇ ਸੀ। ਇੱਕ ਵਾਰ ਇੱਕ ਸੰਤ ਆਏ, ਕਹਿਣ ਲੱਗੇ ਮਹਾਰਾਜ ਐਡੇ ਵੱਡੇ ਸੰਤ ਤੁਸੀਂ ਟੋਇਆ ਪੁੱਟ ਕੇ ਕਿਉਂ ਬੈਠਦੇ ਜੇ? ਅਤੇ ਇੰਨੀ ਨਿਮਰਤਾ ਸੀ ਬਾਬਾ ਜੀ ਵਿੱਚ, ਕਹਿੰਦੇ ਜਿਨ੍ਹਾਂ ਨੂੰ ਕੀੜੇ ਪਏ ਹੋਣ ਨਾ ਅਤੇ ਉਹ ਲੋਕੇ ਬਹਿੰਦੇ ਨੇ ਫਿਰ। ਅਤੇ ਬਾਬੇ ਕਹਿੰਦੇ ਸਾਨੂੰ ਕਾਮ ਕ੍ਰੋਧ ਲੋਭ ਮੋਹੰਕਾਰ ਦੇ ਕੀੜੇ ਪਏ ਹੋਏ ਨੇ। ਕਹਿਣ ਲੱਗੇ ਇਸ ਕਰਕੇ ਅਸੀਂ ਸੰਗਤ ਤੋਂ ਥੱਲੇ ਚਰਨਾਂ 'ਚ ਬੈਠਦੇ ਹਾਂ ਅਤੇ ਸੰਗਤ ਸਾਡੇ ਉੱਪਰੋਂ ਦੀ ਲੰਘੇ ਅਤੇ ਉਹਨਾਂ ਦੇ ਚਰਨਾਂ 'ਚ ਧੂੜ ਸਾਡੇ ਉੱਪਰ ਪਵੇ ਅਤੇ ਸਾਡਾ ਭਲਾ ਹੋ ਜਾਵੇ। ਇਹ ਆਪਣੇ ਵਾਸਤੇ ਪੜ੍ਹਾਈ ਸੀ, ਇੰਨੀ ਨਿਮਰਤਾ ਸੀ। ਸਤਿਗੁਰੂ ਸਾਹਿਬ ਕਿਰਪਾ ਕਰਨ ਵੱਡਿਆਂ ਭਾਗਾਂ ਵਾਲਿਓ, ਬਾਬਾ ਜੀ ਕੋਲੋਂ ਵੀ ਆਪਾਂ ਲਾਹਾ ਲੈਣਾ ਏ। ਅੱਜ ਆਖਰੀ ਦਿਨ ਹੈ, ਆਪ ਸਮਾਗਮ ਦੀ ਸਮਾਪਤੀ ਹੈ ਅਤੇ ਆਪ ਜੀ ਨੇ ਸਾਰਿਆਂ ਨੇ ਹਾਜ਼ਰੀ ਭਰ ਕੇ ਲਾਹਾ ਲੈਣਾ ਏ। ਇਹ ਸਮਾਂ ਵਾਰ ਵਾਰ ਨਹੀਂ ਜ਼ਿੰਦਗੀ 'ਚ ਘੜੀਆਂ ਮਿਲਣੀਆਂ, ਜਿਹੜੀਆਂ ਘੜੀਆਂ ਅੱਜ ਬੀਤ ਗਈਆਂ ਰਾਤ ਗਈ ਇਹ ਕਦੀ ਨਹੀਂ ਵਾਪਸ ਮਿਲਣੀ। ਸੋ ਇਹ ਰਾਤ ਸਾਰੀ ਜਾ ਕੇ ਅਤੇ ਲਾਹਾ ਲੈਣਾ ਹੈ। ਗੁਰੂ ਸਾਹਿਬ ਕਿਰਪਾ ਕਰਨ ਭੁੱਲਾਂ ਚੁੱਕਾਂ ਦੀ ਮਾਫੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਹ ਸਨ ਗੁਰਮੁਖ ਪਿਆਰੇ ਬਾਬਾ ਜਰਮਨਜੀਤ ਸਿੰਘ ਜੀ, ਨਾਨਕਸਰ 68 ਪਾਕਾਂ, ਜਿਨ੍ਹਾਂ ਦੀ ਡਿਊਟੀ ਹੈ। ਹੁਣ ਭਾਈ ਸੁਖਵਿੰਦਰ ਸਿੰਘ ਜੀ, ਹਜੂਰੀ ਰਾਗੀ ਜੱਥਾ ਗੁਰਦੁਆਰਾ ਸਿੰਘ ਸਭਾ ਜਲਾਲਾਬਾਦ ਤੋਂ ਪਹੁੰਚਿਆ ਜੀ, ਉਹ ਆਇਆਂ ਨੂੰ 13 ਮਿੰਟ ਦੀ ਹਾਜ਼ਰੀ ਉਹ ਗੁਰਮੁਖ ਪਿਆਰੇ ਭਰਨਗੇ। ਆਓ ਸਰਵਣ ਕਰੀਏ, ਸਮੇਂ ਦੇ ਵਿੱਚ ਹੀ ਰਹਿਣਾ ਹੈ ਸਭ ਨੇ। ਆਓ ਸਰਵਣ ਕਰੀਏ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਓ ਗੁਰੂ ਰੂਪ ਸਾਧ ਸੰਗਤ ਜੀ, ਬੜੀ ਸਤਿਗੁਰੂ ਦੀ ਅਪਾਰ ਰਹਿਮਤ ਕਿਰਪਾ ਬਖਸ਼ਿਸ਼ ਦਾ ਸਦਕਾ, ਮਹਾਂਪੁਰਖਾਂ ਦੇ ਉੱਦਮ ਉਪਰਾਲੇ ਦੇ ਸਦਕਾ ਸਾਨੂੰ ਬੈਕੁੰਠ ਦੀ ਪ੍ਰਾਪਤੀ ਹੋਈ ਹੈ। ਬੜੇ ਹੀ ਸਤਿਕਾਰਯੋਗ ਗੁਣੀ ਗਿਆਨੀ ਜਨ ਰਾਗੀ ਜੱਥਿਆਂ ਪਾਸੋਂ ਆਪ ਜੀ ਨੇ ਕੀਰਤਨ ਸਰਵਣ ਕੀਤਾ, ਵਿਚਾਰਾਂ ਸਰਵਣ ਕੀਤੀਆਂ ਨੇ। ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਦੱਸ ਰਹੇ ਸਨ ਕਿ ਸਵੇਰੇ ਅੰਮ੍ਰਿਤ ਵੇਲੇ ਹੀ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ ਹੈ। ਵਿਚਾਰਾਂ ਵੀ ਆਪ ਜੀ ਨਾਲ ਸਾਂਝੀਆਂ ਕਰਕੇ ਗਏ ਨੇ, ਅੰਮ੍ਰਿਤ ਦੇ ਪ੍ਰਥਾਏ ਔਰ ਅੰਮ੍ਰਿਤ ਛਕਣ ਦੀ ਤਾਕੀਦ ਕੀਤੀ ਹੈ। ਆਓ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ ਅੰਮ੍ਰਿਤ ਛਕਾ ਕੇ ਬਚਨ ਕਹੇ ਸਨ ਕਿ ਅੱਜ ਤੋਂ ਬਾਅਦ ਸਤਿਗੁਰੂ ਜੀ ਕਹਿਣ ਲੱਗੇ ਕਿ ਮੇਰੇ ਅਤੇ ਖਾਲਸੇ ਦੇ ਵਿੱਚ ਕੋਈ ਫਰਕ ਨਹੀਂ। ਸਤਿਗੁਰੂ ਜੀ ਕਹਿੰਦੇ ਅੱਜ ਤੋਂ ਬਾਅਦ ਖਾਲਸਾ ਹੈ ਨਾ ਜਿਹੜਾ, ਉਹ ਮੇਰਾ ਖਾਸ ਰੂਪ ਹੈ, ਖਾਸ ਇੱਕ ਰੂਪ ਪਰਮਾਤਮਾ ਦਾ ਇੱਕ ਖਾਸ ਹੋਵੇ, ਉਹ ਖਾਸ ਰੂਪ ਕਲਗੀਧਰ ਪਾਤਸ਼ਾਹ ਜੀ ਸਾਨੂੰ ਬਖਸ਼ ਕੇ ਗਏ ਨੇ। ਸੱਚਮੁੱਚ ਸਾਧ ਸੰਗਤ ਜੀ, ਸਿੱਖ ਵਰਗਾ ਸੁੰਦਰ ਇਸ ਸੰਸਾਰ 'ਤੇ ਕੋਈ ਨਹੀਂ। ਸਤਿਕਾਰਯੋਗ ਭਾਈ ਸਾਹਿਬ ਗੁਰਦੀਪ ਸਿੰਘ ਜੀ ਦੱਸ ਰਹੇ ਸਨ ਕਿ ਕਿਵੇਂ 3500 ਦੇ ਵਿੱਚੋਂ ਪਹਿਲੇ ਨੰਬਰ 'ਤੇ ਕੌਣ ਆਇਆ ਹੈ? ਗੁਰੂ ਕਾ ਸਿੱਖ। ਅਤੇ ਸਾਧ ਸੰਗਤ ਜੀ, ਦੁਨੀਆ ਦੇ ਵਿੱਚੋਂ ਪਹਿਲੇ ਨੰਬਰ 'ਤੇ ਹੋਏਗਾ ਉਹ ਗੁਰੂ ਕਾ ਸਿੱਖ ਜਿਹੜਾ ਸਤਿਗੁਰੂ ਦੇ ਦੱਸੇ ਮਾਰਗ 'ਤੇ ਚੱਲੇ, ਰਹਿਤ ਵਿੱਚ ਪੱਕਾ ਹੋਏ। ਆਓ ਸਤਿਗੁਰੂ ਦੇ ਮੁਬਾਰਕ ਬਚਨ ਜੋ ਰਹਿਤਨਾਮਿਆਂ ਵਿੱਚ ਦਰਜ ਨੇ, ਜੋ ਸਤਿਗੁਰੂ ਜੀ ਨੇ ਬਚਨ ਕੀਤੇ ਸਨ ਕਿ ਜਬ ਲੱਗ ਖਾਲਸਾ ਰਹੇ ਨਿਆਰਾ ਤਬ ਲੱਗ ਤੇਜ ਦਿਉਂ ਮੈਂ ਸਾਰਾ। ਪਰ ਸਤਿਗੁਰੂ ਜੀ ਨੇ ਇਹ ਵੀ ਬਚਨ ਕੀਤੇ, ਜਬ ਇਹ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਤਿਨ ਕੀ ਪ੍ਰਤੀਤ। ਆਓ ਸਤਿਗੁਰੂ ਦੇ ਉਹ ਮੁਬਾਰਕ ਚਰਨ ਬਚਨ ਆਪਾਂ ਦੁਹਰਾਈਏ ਜੋ ਸਤਿਗੁਰੂ ਜੀ ਨੇ ਕਿਰਪਾ ਕੀਤੀ। ਰਹਿ ਨਹੀਂ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ
मैं उसका चेहरा। सतगुरु कहिंदे रहत विच आज मेरा सिख, सतगुरु जी कहिंदे मैं उहदा चेला। सचमुच सतगुरु जी ने बन के विखाया। वेखो अमृत पंजा प्यारियां नूं छकाउण तों बाद सतगुरु जी ने गोडे टेक के अमृत की दात मंगी सी। केवल कहन मात्र बचन नहीं, ऐसा अज तक संसार ते कोई गुरु नहीं होया जिसने अपने चेलियां दे अगे ओ हथ अड्डिया होवे। कलगीधर पातशाह बिंद सिंह आपे गुरु चेला। आओ सारे सतगुरु के वह मुबारक बचन दोहराइए समय दे विच रह के दास दा जत्था हाजरी भरेगा जी। रहनी रहे सोई सिख मेरा, ओ साहिब मैं उसका चेरा। ओ साहिब मैं उसका चेरा। रहनी रहे सोई सिख मेरा, रहनी रहे सोई सिख मेरा। ओ साहिब मैं उसका चेरा, ओ साहिब मैं उसका चेरा। रहनी रहे रहत बिना न सिख पवावे, रहत बिना न सिख पवावे। रहत बिना दर चोटा खावे, रहत बिना न सिख कहावे। रहत बिना दर चोटा खावे। रहनी रहे सोई सिख मेरा, रहनी रहे सोई सिख मेरा। ओ साहिब मैं उसका तेरा, ओ साहिब मैं उसका तेरा। रहनी रहे रहत बिना सुख कब होना है, रह
बिना सुख कब हूँ।